रेंटल प्रॉपर्टी लड़की स्वागत है साड़े यूट्यूब चैनल दे ते जिवें कि तुसीं देख ही लिया होगा कि पट्ठी करे चढ़ गई है ते लड्डू लुड्डू बन रहे हैं मतलब बूंदी कह दें लड्डूआं दी वो बन गई है ते मैं हुण जा रहा कटिंग कराण क्योंकि मैं कटिंग नहीं कराई थी जत्ता आया मैं तीन चार दिन हो गया इहनूं ते उस तों बाद मैं लेण जाणा रमन नूं कि रमन हैगी अपने उधर दूजे घरे ते उन्हों थोड़ा मोटा काम था सूटा साटा का वा वह क्लीयर करके बाद च लेके आऊँगी अच्छ आप प्रॉपरली ब्याह वाले घर हो जाना शिफ्ट तो करो तुम वीडियो इंजॉय ब्याह इंजॉय तो मौसम का थोड़ा जहाँ दस दें कि टाइम हो गया 9:30 तो मौसम देख लो कुछ भी नहीं दिख रहा कोई बंदे नहीं दिख रहे अगे सिर्फ सारिया गड्डिया ने इंडिकेटर लाए हुए सिर्फ मैं ही नहीं लाए थे हुणे लाए मैं भी इधर बड़िया भी हो गई तैयार आप वापस घर कटिंग करा ली थी आपां मुंडा उड़ी बैठे इधर डेकोरेशन वाले भी आ गए पूरा काम इन्होंने भी चकता तार जल्ले के बाई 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 खास ले सजावट पूरी डन हो गई इधर बाई इन्हां दे कोट पेंट भी इधर तैयार हो गए जी ब्याह च जाने वास्ते नानकियां नूं देख इधर दो दो घड़ियां ला रहे हैं हाँ जी क्योंकि समान नाल लेके जाना ना तां करके ते बाकी इक इक घड़ी आ है साडे कपड़े खिलरे हुए है एक आ पैक कर लो बाहर मम्मी दे लग तो पैक किया होया समान रात असीं घरे आ गए ते मैं अपनी जुत्ती पा लवा मेरा सूट इस सूट मेरी मम्मी लेके आई सी डबल शेर ते आपा है क्या रेडी गड्डी ते समान रख रहे हैं गड्डी असी धोई भी नहीं हैगी हमेशा की तरह बेल्ट लाऊंगे मम्मी ब्याह में पहुंच के लाऊंगे जो बेल्ट फाइनली ऐसी चले ब्याह ते गड्डी ऐसी पूरी भर ली है गड्डी जल्दी भरी तो देख मेरे पर भरे हुए बैग आ साडा बाजार ओ जी आपा गए पहुंच ब्याह दे पिंड ब्याह वालों दे पिंड मेरे नाम के दीदी सारे बैठे हैं चलो नाच के दिखाओ अब्बल नाच के दिखाओ बस और चेक कर रहे हो गबरू हूँ आप आए हैं जी अपने टेलर से जिथों मैं कुर्ता पजामा चकना तो इतों ही मैं पगा ले लेनी अपन सून भी बाई पा दूगा टाइम बचूगा है ना कि लग रहा हाले तक उची थोड़ा जहा आवाज घट आ रही है बहुत ज्यादा बढ़िया अच्छा तो तेरे सूट हो गए सारे पूरे
ਤੇ ਤੁਹਾਨੂੰ ਨਵੇਂ ਨਵੇਂ ਸੂਟ ਦੇਖਣ ਨੂੰ ਮਿਲੂਗੇ। ਮੈਂ ਰੋਜ਼ ਪਾ ਰਹੀ ਆ ਮੇਤੋਂ ਪਰ ਰੀਲ ਨਹੀਂ ਬਣਦੀ ਹੈ ਕਿਸੇ ਵੀ ਸੂਟ 'ਚ ਪਾਏ ਹੋਏ ਸੂਟ ਵੇਸਟ ਜਾ ਰਹੇ ਆ ਮੇਰੇ। ਕੋਈ ਨਹੀਂ ਅੱਜ ਤੇ ਸਟਾਰਟ ਹੋ ਜੂਗੀਆਂ ਰੀਲਾਂ ਵੀ ਤੁਹਾਨੂੰ ਇੰਸਟਾਗ੍ਰਾਮ ਤੇ ਮਿਲਣੇ ਆ। ਬਣਾਉਗਾ ਕੌਣ? ਮੈਂ। ਪੱਕਾ? ਪੱਕਾ। ਝੂਠ ਤਾਂ ਨਹੀਂ? ਨਾ ਕੋਈ ਝੂਠ ਨਹੀਂ। ਇੱਧਰ ਸਾਰੇ ਜਣੇ ਇਕੱਠੇ ਬੈਠ ਕੇ ਰੋਟੀ ਖਾ ਰਹੇ ਆ। ਨਿਆਣੇ ਖੇਲਣ ਲੱਗੇ। ਇੱਧਰ ਰਮਨ ਕੋਟੀ ਪਾਈ ਫਿਰਦੀ ਹੈ। ਓਏ ਅੱਜ ਦੀ ਆਊਟਲੁੱਕ ਬਹੁਤ ਉਸਕਾ ਵਿਸ਼ਵਾਸ ਨਾ ਹੋਵੇ ਜਿਸਕੇ ਬਸਤੀ ਸਾਗਿਆ ਰੱਖੇ ਤਨ ਕੀ ਆਗਿਆ ਮਨ ਨਾ ਸਕੇ ਉਸ ਤੇ ਜਾਉ ਮਨ ਕਰੈ ਨਿਹਾਲ ਨਾਨਕ ਸਰ। ਇੱਧਰ ਸਾਰਿਆਂ ਨੇ ਚਾਹ ਚੱਲ ਰਹੀ ਹੈ। ਵਿਆਹ ਪੂਰਾ ਚੱਲ ਰਿਹਾ ਤੇ ਇੱਧਰ ਮੈਡਮ ਦੇ ਹਲੇ ਤੱਕ ਸਮਾਨ ਹੀ ਨਹੀਂ ਪੂਰਾ ਹੋਇਆ। ਹੁਣ ਚੁੰਨੀ ਰਹਿ ਗਈ ਤੇ ਉਹ ਲੈ ਕੇ ਆਇਆ ਤੇ ਪਿੱਛੋਂ ਮੈਨੂੰ ਗਾਲਾਂ ਪੈ ਰਹੀਆਂ ਵੀ ਆ ਜਾ ਕੰਮ ਕਰ ਦੇਖ ਲੈ ਕੋਈ ਤੇ ਆਪਣੇ ਵਿਚਾਰ ਦੇਣੇ ਚਾਹੂੰਗੇ। ਓਏ ਵਿਚਾਰ? ਕੋਈ ਵਿਚਾਰ ਨਹੀਂ, ਮੈਂ ਸਮਾਨ ਤਾਂ ਪੂਰਾ ਕਰਨਾ ਤੇ ਬਸ ਬਾਕੀ ਸਾਰਾ ਕੁਛ ਡਨ ਹੋ ਗਿਆ। ਹੁਣ ਮਤਲਬ ਹੁਣ ਤਾਂ ਨਹੀਂ ਆਉਣਾ ਬਾਹਰ? ਮੌਸਮ ਬਹੁਤ ਗਰਮ ਹੈ, ਪ੍ਰਿੰਸ ਦਾ ਵਿਆਹ ਸ਼ਗਨ ਵਾਲਾ ਹੈ ਪੂਰਾ, ਕਿਉਂਕਿ ਧੁੱਪ ਨਿਕਲ ਚੁੱਕੀ ਹੈ। ਕੱਲ ਨੂੰ ਵੀ ਧੁੱਪ ਹੋਵੇ ਬਸ। ਪਰ ਜਿਹੜੇ ਲੋਕਾਂ ਨੇ ਮੋਟੇ ਮੋਟੇ ਕੋਟ ਲਏ ਹੋਏ ਮੇਰੇ ਵਰਗਿਆਂ ਨੇ ਖਰਾਬ ਹੋ ਜਾਣਾ ਕੰਮ। ਚਲੋ ਕੋਈ ਗੱਲ ਨਹੀਂ ਤੇ ਬਸ ਸੰਤੂ ਸਾਹਿਬ ਵੀ ਸਾਡੇ ਕੋਲ ਪਹੁੰਚ ਚੁੱਕੇ ਹੈ ਐਨਕਾਂ ਲਾ ਕੇ ਕਾਲੇ ਰੰਗ ਦੀਆਂ ਤੇ ਇੱਧਰ ਟੈਂਟ ਦਾ ਕੰਮ ਪੂਰਾ ਚੱਲ ਰਿਹਾ। ਇੱਥੇ ਰਾਤ ਦਾ ਪ੍ਰੋਗਰਾਮ ਇੱਥੇ ਹੈ ਜਾਗੋ ਵਾਲਾ ਵਿਆਹ ਮੁੰਡਾ ਆਪ ਮੂਹਰੇ ਹੋਇਆ। ਇੱਧਰ ਸਾਰਾ ਕੁਛ ਲੱਗ ਗਿਆ ਤੇ ਇੱਧਰ ਹਲਦੀ ਦਾ ਗਿਆ ਤੇ ਇਹ ਮੇਨ ਐਂਟਰੈਂਸ ਪਹਿਲਾਂ ਕਿਵੇਂ ਸੀ ਤੇ ਹੁਣ ਕਿੱਦਾਂ ਹੋ ਗਈ। ਮੰਮੀ ਸਤਿ ਸ਼੍ਰੀ ਅਕਾਲ, ਬੀਬੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਸੀ ਵਧਾਈਆਂ ਤੁਸੀਂ ਵਧੋ ਪੁੱਤ ਮਹਾਰਾ ਤੁਹਾਨੂੰ ਭੈਣ ਜੀ ਵਧਾਈਆਂ ਤੁਹਾਨੂੰ ਤੁਹਾਨੂੰ ਜੀ ਭਾਬੀ ਜੀ ਤੁਹਾਨੂੰ ਵੀ ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ ਸ਼ਾਇਰ ਵਾਦੂ ਵਾਦੂ ਕੋਈ ਹੋਰ ਨਹੀਂ ਮਿਲ ਰਿਹਾ ਮੈਨੂੰ ਮੈਂ ਉਹਨੂੰ ਵੀ ਜਾ ਕੇ ਫੜਾਂ ਉਹ ਮੰਮੀ ਨੂੰ ਫੜ ਲੈ ਕੋਈ ਵਿਆਹ ਨਹੀਂ ਬੋਲੀ ਸੁਣਾ ਨਹੀਂ ਮੇਰੇ ਵੀਰ ਬੋਲਿਆ ਮੈਨੂੰ ਗੋਡੇ ਗੋਡੇ ਚ ਆਪਣਾ ਵੀ ਨੱਚਣਗੇ ਚਿੱਟੇ ਦੰਦ ਗਲਾ ਵੀ ਭੁੱਲ ਕਿਸੇ ਤੋਂ ਮੰਗ ਲਿਆ ਮੰਗੇ ਚਲੋ ਕੁਝ ਬੋਲੂਗੇ ਵਿਆਹ ਬਾਰੇ ਆ ਮੂੰਹ ਬਣਾ ਦਿਆ मामी बधाई थानू मामी जी थानू भी बहुत बहुत थानू भी हरमन जी और खप पाऊंगे हम जागो ते पूरी चलो वधिया सस मेरी लै डावे चरखा गिन गिन पाउंदी तागे जी नू मैं व्याही तपिया न जागे जी नू मैं व्याही तपिया न जागे जी नू मैं व्याही चलो जी बस हुण रेडी रहो ठीक है जागो ते मैंने हम फोटो खिंचने लिए बुलाया गया मैं हमने उनकी फोटो खिंचनी है खड़ जो मामी मामी रुके नहीं रहे कितने गए पहले तो मैं ब्लॉग बना रही है चलो बधाई है मामी जी
हले थोड़ा टाइम लगना, पग बनने आया नहीं भाई हले, तो नींद पूरी नहीं हुई। ਆਪਾਂ ਤਾਂ ਹੋ ਗਏ ਰੇਡੀ, ਬਸ ਹੁਣ ਮੈਂ ਰਮਨ ਨੂੰ ਪਿੱਕ ਕਰਨਾ, ਉਹ ਤਿਆਰ ਹੋਣ ਗਈ ਹੋਈ ਹੈ। ਸਵੇਰੇ ਮੈਂ ਉਹਨੂੰ ਡਰੋਪ ਕਰਿਆ, ਇਹਦਾ ਪੱਗ ਆਪਾਂ ਬੰਨ ਲਈ ਹੈ, ਅਤੇ ਤੁਸੀਂ ਗੈਸ ਲਾ ਹੀ ਲਿਆ ਹੋਣਾ ਰਮਨ ਦੇ ਸੂਟ ਦਾ ਕਿਹੜਾ ਰੰਗ ਹੈ। ਅਤੇ ਬਸ ਉਹਨੂੰ ਪਿੱਕ ਕਰਦੇ ਹਾਂ, ਅਤੇ ਗੱਡੀ ਦੇ ਆਪਣੀ ਦੇ ਫੁੱਲ ਫਲ ਜੇ ਲੱਗ ਗਏ ਹੈ, ਮਤਲਬ ਜਿਹੜਾ ਬੁੱਕੇ ਜਿਹਾ ਲਾਉਂਦੇ ਹੁੰਦੇ ਹੈ ਉਹ ਆਪਾਂ ਲਵਾ ਲਿਆ, ਤਾਂ ਬਸ ਹਵਾ ਕਰਕੇ ਥੋੜ੍ਹਾ ਜਿਹਾ ਇੱਕ ਫੁੱਲ ਇੱਧਰ ਉੱਧਰ ਹੋ ਗਿਆ। ਅਤੇ ਬਸ ਪਹੁੰਚਦੇ ਹਾਂ, ਅਤੇ ਉੱਧਰ ਸਾਰੇ ਘਰ ਦੇ ਵੀ ਤਿਆਰ ਹੋ ਗਏ, ਪ੍ਰਿੰਸ ਵੀ ਤਿਆਰ ਹੋ ਗਿਆ, ਅਤੇ ਉਹਦਾ ਫੋਟੋ ਸੈਸ਼ਨ ਚੱਲ ਰਿਹਾ ਹੈ। ਅਤੇ ਬਸ ਉਹ ਵੀ ਹੁਣ ਕੰਪਲੀਟ ਕਰਕੇ ਮੱਥੇ ਟੇਕ ਕੇ ਬਾਹਰ ਨਿਕਲਦੇ ਹਾਂ। ਜੁੜੇ ਰਹੋ ਤੁਸੀਂ ਵਲੋਗ ਦੇ ਵਿੱਚ, ਤੋਂ ਇਸ ਵਲੋਗ ਦੇ ਵਿੱਚ ਥੋੜ੍ਹਾ ਜਿਹਾ ਬੋਲਿਆ ਨਹੀਂ ਗਿਆ, ਨਾ ਰਮਨ ਕੋਲੋਂ ਬੋਲਿਆ ਗਿਆ, ਕਿਉਂਕਿ ਅਸੀਂ ਆਪਣਾ ਬਿਜ਼ੀ ਸੀਗੇ, ਅਤੇ ਥੋੜ੍ਹੀ ਥੋੜ੍ਹੀ ਆਪਾਂ ਕਲਿਪਸ ਲੈਂਦੇ ਰਹੇ, ਅਤੇ ਤਾਂ ਕਿ ਆਪਾਂ ਆਪਣਾ ਜਿਹੜੀ ਮੈਮਰੀ ਆ ਉਹ ਕ੍ਰੀਏਟ ਕਰ ਸਕੀਏ, ਵਲੋਗ ਕ੍ਰੀਏਟ ਕਰ ਸਕੀਏ। ਅਤੇ ਬਸ ਹੁਣ ਹੋ ਗਈਆਂ ਸਾਰੀਆਂ ਤਿਆਰੀਆਂ ਡਨ, ਗੱਡੀਆਂ ਦੇ ਅੱਜ 2-3 ਦੇ ਐਕਸੀਡੈਂਟ ਹੋਏ ਹੋਏ ਆ ਸਵੇਰ ਦੇ। ਅਤੇ ਬਸ ਮਿਲਦੇ ਹਾਂ ਹੁਣ ਤੁਹਾਨੂੰ ਥੋੜ੍ਹੇ ਟਾਈਮ ਤੱਕ, ਅਤੇ ਦਿਖਾਉਂਦੇ ਹਾਂ ਆਪਣੀ ਆਊਟਫਿੱਟ ਪੂਰੀ ਪ੍ਰੋਪਰ। ਅਤੇ ਸਾਡੇ ਨਾਲ ਉਹ ਸ਼ਖਸ ਆ ਗਿਆ ਜਿਹਨੇ ਮੈਨੂੰ ਬਹੁਤ ਟਾਈਮ ਲਵਾ ਦਿਆ, ਤਿਆਰ ਹੋ ਗਏ, ਸੋਹਣੀ ਲੱਗ ਰਹੀ ਹੈ, ਕਮੈਂਟ ਕਰਕੇ ਵੀ ਦੱਸ ਦਿਓ ਵੀ ਸੋਹਣੀ ਲੱਗ ਰਹੀ ਹੈ ਕਿ ਨਹੀਂ। ਜ਼ਿਆਦਾ ਸੋਹਣਾ ਕੌਣ ਲੱਗ ਰਿਹਾ, ਪੱਗ ਮੈਂ ਬੰਨੀ ਆ, ਮੈਂ ਜ਼ਿਆਦਾ ਸੋਹਣਾ ਲੱਗ ਰਿਹਾ, ਪਤਾ ਲੱਗ ਮੈਂ ਸੋਹਣਾ ਜ਼ਿਆਦਾ ਲੱਗ ਰਿਹਾ। ਸਾਰਾ ਕੰਮ ਪਰਫੈਕਟ ਹੁੰਦਾ, ਪਹਿਲਾਂ ਜ਼ਿਆਦਾ ਨਹੀਂ ਹੈ, ਥੋੜੇ ਥੋੜੇ ਪਹਿਲੀ ਵਾਰ ਪਾਇਆ, ਵੈਸੇ ਮੈਨੂੰ ਆਪ ਵਧੀਆ ਲੱਗ ਰਿਹਾ। ਮੈਂ ਪੱਗ ਪਹਿਲੀ ਵਾਰ ਪਾਈ ਹੈ, ਪਹਿਲੀ ਵਾਰ ਨਹੀਂ ਪਾਈ, ਆ ਰੰਗ ਕੀ, ਮੈਂ 4-5 ਵਾਰ ਪੱਗ ਬੰਨੀ ਹੈ ਬਸ, ਇੱਕ ਵਿਆਹ ਨੂੰ, ਵਿਆਹ ਦੇ 2 ਦਿਨ ਪਹਿਲਾਂ, ਇੱਕ ਚਿੱਠੀ ਨੂੰ ਬਸ। ਹਾਂ ਹੁਣ ਬਾਕੀ ਕਾਫੀ ਟਾਈਮ ਹੋ ਗਿਆ, ਤਾਂ ਹੁਣ ਦੁਬਾਰੇ ਦੇ ਫੇਰ ਬੰਨੀ ਹੈ, ਤੇ ਮੈਂ ਸਟਰਗਲ ਕਰ ਰਹੀ ਹਾਂ 2.5 ਨੂੰ, ਮੇਰੀ 2.5 ਨਹੀਂ ਲੋਟ ਆ ਰਹੀ ਹੈ। ਉਹ ਟਾਈਮ ਦੀ ਬੰਨੇ ਹੋਈ ਸਿੱਖੀ ਦਾ ਸੀ ਕੀ, ਪਰ ਹੁਣ ਮੈਂ ਭੁੱਲ ਗਈ, ਹੁਣ ਮੈਨੂੰ ਸਮਝ ਨਹੀਂ ਆ ਰਿਹਾ ਕਿਹੜੀ ਘੱਟ ਕਿੱਧਰ ਨੂੰ ਜਾਣੀ ਹੁੰਦੀ ਹੈ। ਹੋਰ ਬੈਠਾ ਮੈਂ, ਸਾਰੇ ਕੈਮ ਹੈ। ਹਾਂ ਜੋਤ, ਹੁਣ ਇੱਕ ਉਹ ਬਣਾਈਏ, ਕਿਆ ਆਪਣੀ ਬੋਲੀ ਵਾਲੀ ਵੀਡੀਓ ਪਵਾ ਦਾਲੀ ਵਲੌਗ ਚ, ਨਹੀਂ ਅੱਛਾ ਵੀਡੀਓ ਵਲੌਗ ਚ, ਤਾਂ ਚਲੋ ਆਪਾਂ ਬੋਲਦੇ ਪਤਾ ਲੱਗੇ ਜਾਂਦਾ, ਹੁਣ ਬਣਾਉਂਦੀ ਹਾਂ। ਚਲੋ ਮਿਲਦੇ ਹਾਂ, ਬਸ ਹੁਣ ਘਰੇ ਪਹੁੰਚਦਾ ਮੈਂ, ਸਾਰੇ ਗਾਲਾਂ ਕੱਢ ਰਹੇ ਤੇ, ਮਿਲਿਆ ਭਾਈ ਆਪਣੀ ਬਹੂ ਨੂੰ, ਜੋ ਆ ਗਈ ਭਾਈ, ਮਿਲੋ ਮਿਲੋ, ਬਸ ਹੁਣ ਫੋਟੋ ਮੋਟਾ ਕਰਾਈਏ। ਤੇ ਇਹ ਫੋਟੋ ਜੋ ਤਾਂ ਆਪਾਂ ਨੂੰ ਮਿਲ ਜੂਗੇ ਕੈਮਰੇ ਵਾਲੇ, ਕੈਮਰੇ ਵਾਲੀ ਹੁਣ ਕੱਲ 2-4 ਦਿਨ ਮੈਂ ਮਿਲ ਜੂਗੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਫੋਟੋਆਂ ਕਰਾਏ ਤੋਂ ਬਾਅਦ ਹੋਈ ਮੇਰਾ ਬਹੁਤ ਸੋਹਣਾ ਹੋਇਆਗਾ, ਹਨਾ ਜੋ ਤ ਹੋਈ, ਇਹ ਥੋੜਾ ਜਿਹਾ ਫਿਰ ਢੋਲ ਇਧਰ ਨੂੰ ਸਿੱਧੇ ਆ, ਸਾਰੇ ਬੈਲਟਾਂ ਪਾਉਣ ਲੱਗ ਗਏ ਨੇ, ਵੀ ਦੇਖ ਮੁੰਡੇ ਨੇ ਬੈਲਟ ਪਾਈ ਹੈ, ਈਜ਼ੀ ਰਹਿੰਦਾ ਕੈਰੀ ਕਰਨਾ ਕੈਮਰਾ।
ਪ੍ਰਾਪਰ ਜੇ ਨਹੀਂ।